फौज आई है इतने 1950 ਦੇ ਵਿੱਚ ਠੀਕ ਹੈ ਹੁਣ 13 ਜਦੋਂ ਸਟੈਬਲਿਸ਼ ਹੋਇਆ ਸ਼ੁਰੂਆਤ ਹੋਈ ਉਸ ਤੋਂ 60 ਸਾਲ ਬਾਅਦ ਵਿੱਚ ਫੌਜ ਇੱਥੇ ਆਈ ਹੈ 20-20 ਗੱਜ ਦੇ ਉੱਤੇ ਜਿਹੜਾ ਇਹ ਜਿਹੜੇ ਫੌਜ ਦੇ ਕੇਂਦਰ ਇਹਦੇ ਨਾਲ 20-20 ਗੱਜ ਦੇ ਉੱਤੇ ਲੋਕਾਂ ਦੀਆਂ ਉਸਾਰੀਆਂ ਲੋਕਾਂ ਦੇ ਘਰ ਹੈ ਤੇ फौज को सुरक्षा के सारे साधन ने फौज नू साडे तो डर तो नहीं हो सकता है फौज को सारे हथियार है फौज को है ही असला भंडार है उत्ते बाबूशाही टाइम्स सब का स्वागत है। मैं बलजीत बल्ली एडिटर बाबूशाही नैटवर्क बाबूशाही.com तिरछी नज़र मीडिया। पिछले दिनों च एक मुद्दा बहस का ते विवाद का विषय बनिया वो डेरा जेड़ा ब्यास है उहदे नाल संबंधित ते उहदी बाउंडरी नाल संबंधित ते उहदे नाल लगदे कुछ पिंड ते एक अमरीशन डिपू ये तिना नाल संबंधित एक मुद्दा काफ़ी भखवें विवाद का मसला बनया। हाई कोर्ट ने एक डिसीजन दिता उस तो बाद डिप्टी कमिश्नर दी अमृतसर की अगवाई एक टीम जी है वह उत्थे गई निशानदेही करन ते प्रभावित यह बनया कि वह जी हाई कोर्ट के फैसले नू दे मुताबक कार्रवाई करनगे वह पर उन्हां दा कहना सी कि निशानदेही करनी सी ते उसका विरोध होया 11 जून की गल है उसका विरोध होया वो जिहड़े नाल लगदे पिंड है उन्हां वल्लों पेंडू पिंड दे पिंडां दे लोक वी कुछ ते नाल ही जिहड़े डेरा ब्यास दे फॉलोअर ने पैरोकार ने उन्हां वल्लों ते उस विरोध तो बाद देखते हुए फिर उन्होंने वो जिहड़ी अपनी कार्रवाई सी वो नहीं कीती ते उन्होंने ये कहा कि असीं रेवेन्यू रिकॉर्ड देख के अगली कार्रवाई करांगे। ते हुण मेरी अज भी अज 24 तारीख हैगी 24 जून है ते मेरी डिप्टी कमिश्नर नाल गल हुई मैं उन्होंने पूछया इस मसले बारे ते उन्होंने कहा भी असी उहदा जिहड़ा सारी रिपोर्ट तैयार कर रहे हैं स्क्रूटनाइज कर रहे हैं रेवेन्यू रिकॉर्ड देख रहे हैं ते असी फिर अपनी जिहड़ी रिपोर्ट उह हाई कोर्ट नूं सबमिट करांगे सारा उह देख के अजे मतलब उन्होंने देखना काम बाकी है ते अगली 8 जुलाई जिहड़ी हैगी जिहड़ी इह डेट है उदू पहला पहला असी अपनी रिपोर्ट देवांगे। तो कुछ जथेबंदियां ने इस दा मेमोरेंडम भी दिता कि ये कंटेंप्ट बनती है खिलाफ़ कार्रवाई की जाए जिहड़े लोगों ने विरोध किया इस तरह की भी गल सामने आई है। सो इस मसले ते जिहड़ी गलबात करनी जरूरी है विवाद कर चर्चा करनी जरूरी है ते साडे नाल इस वेले ने हरियाणा सिख गुरद्वारा प्रबंधक कमेटी के प्रधान ते बहुत ही नामी सिख जगत की शख्सियत जथेदार बलजीत सिंह दादूवाल जेडे के प्रचारक के तौर पर जिन्हों का लम्मा रिकॉर्ड है उन्होंने की विचार है इस मसले पर उन्होंने व्यू की है उस बारे असी गल करांगे। दादूवाल जी बहुत बहुत स्वागत है। हाँ जी बल्ली जी सतकार साहब तुहानू ते सारे स्रोतियां नू वाहिगुरु जी का खालसा वाहिगुरु जी की फतेह जी वाहिगुरु जी का खालसा। तुसी चर्चा दा सुनी है पढ़ी है अखबारां च भी आया दा ते तुसी इस मसले बारे की विचार है थोड़ा किवें लैने हो इस मसले नू? देखो बल्ली जी मैं बड़े सार्थक विचार रखना जिहड़े इस तरह के मसले होंदे किसे आस्था नाल जुड़े होण किसी डेरे नाल जुड़े होण किसी धर्म नाल जुड़े होण किसी फिरके नाल जुड़े होण और देश नाल और साडे डिफेंस फौज दे नाल जुड़े आर्मी दे नाल जुड़िया होया मसला होवे तां उत्थे बड़े सानू सार्थक विचार बड़ी सोच समझ के कोई टीका टिप्पणी करनी चाहीदी है। मैं समझना कि जिहड़ा मसला है इह कोई पोलिटिकल मसला नहीं है कोई सियासी मसला नहीं है जां पोलिटिकल रोटियां सेकण दा मसला नहीं है जी किसी डेरे नाल साथी विचारधारा नहीं रलदी उहदे खिलाफ कार्रवाई हो रही है ते असीं स्टेटमेंटां जारी करन लग जाइए ये ऐसा मसला नहीं है जी।
किसी भी धर्म की अपनी आस्था हो सकती है, किसी भी डेरे की अपनी आस्था हो सकती है। हाँ जी भारत के बहुत सारे जिहड़े हैगे डेरे आ, बहुत सारे स्थापित धर्म आ, हरेक की आपो अपनी विचारधारा ते आपो अपनी फॉलोअरशिप आ। हाँ जी जितों तक डेरा ब्यास की गल आ, मैनू पहला भी बहुत सारे मीडिया ने संपर्क किया इस संबंध में, जी क्योंकि तुहानू भी पता कि जिस वेले 2011 दे विच डेरा ब्यास दे विच इक गुरद्वारा साहब का मसला आया सी, हाँ जी हाँ उदो बड़ा चर्चा कि गुरद्वारा डेरा बनी भागता गया, तां इह मसला जदों हाईलाइट होया सी ते उहदे च असीं शमूलियत कीती सी, और वाहिगुरू अकाल पुरख की कृपा सदका डेरा ब्यास वालों, डेरा ब्यास मुखी उन्हां दे पैरोकार ते सिख जथेबंदियां वालों बड़ी सार्थक पहुँच करके विदाउट वायलेंस बिना किसी लड़ाई झगड़े तो इस मसले को हल कर लिया गया सी, और उत्थे गुरद्वारा साहब स्थापित है, श्री गुरु ग्रंथ साहब का पावन स्वरूप प्रकाश है, दो अमृतधारी ग्रंथी सिंह ने सुबह शाम नितनेम हुंदा है, उत्थे संगतां दर्शन करदियां ने, डेरे दे पैरोकार भी उत्थे सरदा सहित दर्शन करदे आ, मत्था टेकदे आ, हाँ जी और यह मसला जिहड़ा सी विदाउट वायलेंस हल होण दे नाल बहुत सारा मनुखता का भला होया, बड़ा सारा जिहड़ा सी आपसी भाईचारा प्यार ते इतफाक वधिया, ते मेरे नाल भी डेरा ब्यास मुखी उन्हां दी मित्रता हुई, मिले असी टकरा च, पर टकरा जिहड़ा मित्रता च बदल गया, उदों पहला ना मैं कदे डेरा ब्यास गया सी ना कदे उन्हां नाल गलबात हुई सी, भावें कि उन्हां दे थां थां दे उपर डेरे बने हुए आ भारत विच वी, विदेशां दे अंदर वी सैकड़े देशां सेंटर बने हुए, पर यह जिहड़ा मसला होण करके जिहड़ा कंध का मसला आया वह मेरी जिहड़ी मित्रता करके वह मीडिया ने मैनू बहुत पुछया इहदे बारे, असल तां असल जिहड़ी कहानी सी असल इहदे बारे गलबात जे डेरा नाल, पर वैसे मैं दस दिया मैनू नी पता सी थोड़ी मित्रता की, मैं मित्रता करके नहीं किया जी थोड़ा, हूं तो तुम दस, मैनू तो यह सी भी तुसी जिहड़ी है प्रमुख हस्तियां ने बचपन तो पढ़ता आ रहा, जदों तो मैं अजीत अखबार पढ़ी, अजीत विच तुहाडे तिरछी नजर आ, पहला मैं लेख पढ़ता रहा, तुसी बहुत सियाने सुलझे हुए फिर पुराने जिहड़े हैगे आ जर्नलिस्ट, तो हुण तुसी अपना तिरछी नजर मीडिया जिहड़ा अपना स्थापित कीता होया बाबूशाही .com तुहाडी, उह वी मैं पढ़ता हुंना, हां बड़े सियाने और सत्कारयोग, मैं बड़ी रिस्पैक्ट करदा तुहाडी, चलो तुसी मैनूं हुक्म लाया, क्योंकि किसी दी वी तुसी तां चलो मीडिया दा कोई भी किसी दा भी स्टेटमेंट किसी दे भी व्यू जिहड़े उह लै सकदा इस मसले ते, हां जी हां जी हां जी, तां मैं इहदे जिहड़े आ मैं इही बेनती करनी चाहुंदा कि मसला जिहड़ा ना कोई पोलिटिकल नहीं है, इह मसला जिहड़ा इक पासे देश दी फौज आ, इक पासे डेरा, हां जी ਵਿਚਾਲੇ ਕੰਧ ਆ, ਕੰਧ ਦਾ ਰੌਲਾ ਪੈ ਰਿਹਾ ਕਿ ਕੰਧ ਢਾਉਣੀ ਕਿ ਨਹੀਂ, ਇੱਕ ਪਾਸੇ ਫੌਜ, ਉਹਦੇ ਚ ਵੀ ਇਹ ਹੈ ਨਾ ਵੀ ਕਿਉਂਕਿ ਹਾਈ ਕੋਰਟ ਨੇ ਇਹ ਹੁਕਮ ਕੀਤੇ ਹੈ ਕਿ ਜਿਹੜਾ ਮਿਲੀਸ਼ਨ ਡਿਪੋ ਉਹਦੇ 1000 ਮੀਟਰ ਦੇ ਅੰਦਰ ਅੰਦਰ ਜਿਹੜੇ ਕੋਈ ਉਸਾਰੀਆਂ ਜਿਹੜੀਆਂ ਉਹ ਨਾ ਹੋਣ, ਸੋ ਇਸ ਕਰਕੇ ਹੋਰ ਵੀ ਉਹਦੀ ਬਣ ਜਾਂਦੀ ਹੈ ਕਿ ਹਾਈ ਕੋਰਟ ਦਾ ਫੈਸਲਾ ਉਹਨੂੰ ਕਿਵੇਂ ਲਿਆ ਜਾਵੇ। ਇਹਦੇ ਵਿੱਚ ਇਹ ਹੈ ਬਲੀ ਜੀ ਕਿ ਹਰ ਮਸਲੇ ਨੂੰ ਨਾ ਮੈਂ ਇਹਦੀ ਜਾਣਕਾਰੀ ਹਾਸਲ ਕੀਤੀ, ਮੇਰੀ ਡੇਰਾ ਬਿਆਸ ਮੁਖੀ ਉਹਨਾਂ ਨਾਲ ਗੱਲਬਾਤ ਹੋਈ, ਉਹਨਾਂ ਦੇ ਜਿਹੜੇ ਲੈਂਡ ਬਾਰੇ ਦੇਖਦੇ ਉਹਨਾਂ ਨਾਲ ਗੱਲਬਾਤ, ਮੈਂ ਜਾਣਕਾਰੀ ਸਾਰੀ ਹਾਸਲ ਕੀਤੀ, ਔਰ ਫਿਰ ਇਹਦੇ ਬਾਰੇ ਕਿਉਂਕਿ ਪਹਿਲਾਂ ਜਦੋਂ ਮੈਨੂੰ ਜਾਣਕਾਰੀ ਨਹੀਂ ਸੀ ਮੈਂ ਕੋਈ ਸਟੇਟਮੈਂਟ ਜਾਰੀ ਨਹੀਂ ਕੀਤੀ, ਤੇ ਜਦੋਂ ਮੈਨੂੰ ਇਹਦੇ ਬਾਰੇ ਸਾਰੀ ਜਾਣਕਾਰੀ ਹਾਸਲ ਹੋਈ ਤਾਂ ਫਿਰ ਹੀ ਮੈਂ ਗੱਲਬਾਤ ਕਰਨਾ ਮੁਨਾਸਬ ਸਮਝਿਆ ਜੋ ਵੀ ਜਿਸਨੇ ਮੇਰੇ ਨਾਲ ਸੰਪਰਕ ਕੀਤਾ। ਤਾਂ ਮੈਂ ਤੁਹਾਨੂੰ ਇਹਦੇ ਵਿੱਚ ਇਹ ਕਹਿਣਾ ਚਾਹੁੰਦਾ ਕਿ ਦੇਖੋ ਇੱਕ ਪਾਸੇ ਫੌਜ, ਦੂਜੇ ਪਾਸੇ ਡੇਰਾ, 6-7 ਪਿੰਡ ਔਰ ਵਿਚਾਲੇ ਕੰਧ, ਔਰ ਕੰਧ ਦਾ ਮਸਲਾ ਇੰਨਾ ਹਾਈਲਾਈਟ ਕਰ ਦਿੱਤਾ ਗਿਆ ਕਿ ਦੇਖੋ ਜੀ ਡੇਰੇ ਦੇ ਫਾਲੋਅਰ ਜਾਂ ਲੋਕ ਜਿਹੜੇ ਆ ਉਹ ਕੋਰਟ ਦੇ ਜਿਹੜੇ ਆ ਉਹ ਆਰਡਰ ਨਹੀਂ ਮੰਨੇ ਜਾ ਰਹੇ, ਕੰਟੈਂਪਟ ਬਣਦੀ ਹੈ ਕੋਰਟ ਦੇ ਹੁਕਮਾਂ ਦੀ, ਅਦੂਲੀ ਹੋ ਰਹੀ ਹੈ ਜਾਂ ਪ੍ਰਸ਼ਾਸਨ ਆ ਗਿਆ ਆਪਣਾ ਅੰਮ੍ਰਿਤਸਰ ਦਾ, ਤਾਂ ਉਹ ਇਸ ਨੂੰ ਢਾਉਣ, ਬਹੁਤ ਸਾਰਾ ਮੀਡੀਆ 'ਚ ਇਸ ਨੂੰ ਹਾਈਲਾਈਟ ਹੋਇਆ ਇਹ ਮਸਲਾ ਜਿਹੜਾ ਸੀ। ਮੈਂ ਇਹਦੇ 'ਚ ਇਹ ਕਹਿਣਾ ਚਾਹੁੰਦਾ ਕਿ ਦੇਖੋ ਜਿਹੜਾ ਡੇਰਾ ਬਿਆਸ ਹੈ ਜੋ ਮੈਂ ਜਾਣਕਾਰੀ ਹਾਸਲ ਕੀਤੀ ਹੈ 1891 ਦੇ ਵਿੱਚ ਇੱਥੇ ਸ਼ੁਰੂਆਤ ਹੋਈ ਸੀ ਡੇਰਾ ਬਿਆਸ ਦੀ, 1891 ਦੇ ਵਿੱਚ, ਔਰ ਇੱਥੇ ਜਿਹੜੀ ਵੱਡੀ ਇਮਾਰਤ ਬਣੀ ਵਿੱਚ ਉਹਨਾਂ ਦਾ ਜਿਹੜਾ ਨਾਮ ਘਰ ਜਿਹੜਾ ਬਣਿਆ ਜਾਂ ਉਹਨਾਂ ਨੇ ਜਿਹੜੀ ਵੱਡੀ ਇਮਾਰਤ ਤਿਆਰੀ ਕੀਤੀ ਇਹ 1934 ਦੇ ਵਿੱਚ ਇਹਦੀ ਸ਼ੁਰੂਆਤ ਕੀਤੀ,
1935 ਦੇ ਵਿੱਚ ਜਾ ਕੇ ਉਹ ਜਿਹੜੀ ਸੀਗੀ ਉਹ ਪੂਰੀ ਹੋ ਗਈ ਸੀਗੀ। ਹਾਂਜੀ ਫੌਜ ਆਈ ਹੈ ਇੱਥੇ 1950 ਦੇ ਵਿੱਚ। ਠੀਕ ਹੈ। ਹੁਣ 13 ਜਦੋਂ ਸਟੈਬਲਿਸ਼ ਹੋਇਆ ਸ਼ੁਰੂਆਤ ਹੋਈ ਉਸ ਤੋਂ 60 ਸਾਲ ਬਾਅਦ ਵਿੱਚ ਫੌਜ ਇੱਥੇ ਆਈ ਹੈ। ਫੌਜ ਨੇ ਆ ਕੇ 1950 ਦੇ ਵਿੱਚ ਕੁਛ ਜਗ੍ਹਾ ਖਰੀਦੀ, ਉਸ ਤੋਂ ਬਾਅਦ 1974 ਦੇ ਵਿੱਚ ਉਹਨਾਂ ਨੇ ਆਸੇ ਪਾਸੇ ਦੇ ਕਿਸਾਨਾਂ ਤੋਂ ਜਗ੍ਹਾ ਖਰੀਦ ਕੇ ਤੇ ਆਪਣਾ ਜਿਹੜਾ ਸੀਗਾ ਇੱਥੇ ਅਸਲਾ ਭੰਡਾਰ ਬਣਾਇਆ ਤੇ ਜਿਹੜਾ ਅਸਲਾ ਡਿਫਿਊਜ ਕਰਨ ਦਾ ਕੇਂਦਰ ਦੋ ਥਾਵਾਂ ਵੱਖੋ ਵੱਖਰੀਆਂ ਨੇ, ਇੱਕ ਪਾਸੇ ਅਸਲਾ ਭੰਡਾਰ ਹੈ ਜਿਹੜੀ ਕੰਧ ਬਣੀ ਹੋਈ ਉਹ ਅਸਲਾ ਭੰਡਾਰ ਤੇ ਦੂਸਰਾ ਜਿਹੜਾ ਹੈਗਾ ਜਿੱਥੇ ਡਿਫਿਊਜ ਕੀਤਾ ਜਾਂਦਾ ਹੈ ਅਸਲਾ ਜੋ ਵੀ ਬੰਬ ਵਗੈਰਾ ਜਿਹੜੇ ਪੁਰਾਣੇ ਡਿਪਲੋਏ ਕਰਨੇ ਆ। ਉਸ ਤੋਂ ਬਾਅਦ ਕੀ ਹੋਇਆ ਬੱਲੀ ਜੀ ਕਿ ਜਿਸ ਵੇਲੇ ਤੁਸੀਂ ਦੇਖੋ 1974 ਦੇ ਵਿੱਚ ਕਿਸਾਨਾਂ ਤੋਂ ਕਿਸੇ ਕਿਸਾਨ ਦੀ ਅੱਧੀ ਜ਼ਮੀਨ ਆ ਗਈ, ਕਿਸੇ ਦੀ ਸਾਰੀ ਆ ਗਈ, ਕਿਸੇ ਦੀ ਕੋਈ ਥੋੜ੍ਹੀ ਆਈ। ਹੁਣ ਜਦੋਂ ਫੌਜ ਨੇ ਆਪਣੇ ਘੇਰੇ ਨੂੰ ਵਧਾਇਆ ਤਾਂ ਆਲੇ ਦੁਆਲੇ ਉਹ ਸਾਰੀਆਂ ਤਾਂ ਉਹਨਾਂ ਦੀ ਜ਼ਮੀਨ ਸੀ, ਉਹਨਾਂ ਦੇ ਘਰ ਸਨ, ਪਿੰਡ ਵੱਸਦੇ ਸੀਗੇ, ਜਿਵੇਂ ਬੁੱਢਾ ਕੇ ਪਿੰਡ ਹੈ, ਫਿਰ ਬਲ ਸਰਾਏ ਹੈ, ਬਲ ਸਰਾਏ ਖੁਰਦ ਹੈ, ਜੱਲੂਵਾਲ ਹੈ, ਫਿਰ ਆਪਣਾ ਜਿਹੜਾ ਹੈਗਾ ਡੇਰਾ ਆ, ਇਹ ਸਾਰੇ ਜਿਹੜੇ ਪਿੰਡ ਨੇ ਆਲੇ ਦੁਆਲੇ ਉਸ ਫੌਜ ਦੇ ਸੈਂਟਰ ਦੇ ਜਿਹੜਾ ਅਸਲਾ ਭੰਡਾਰ ਆ ਤੇ ਦੂਸਰਾ ਜਿਹੜਾ ਉਹਨਾਂ ਦਾ ਡਿਫਿਊਜ ਕੇਂਦਰ ਆ ਜਿੱਥੇ ਉਹਨਾਂ ਨੇ ਬਣਾਇਆ ਹੋਇਆ। ਹੁਣ ਇੱਕ ਗੱਲ ਜ਼ਰੂਰ ਹੈ ਜਿਹੜੀ ਕੁਛ ਬਿਨਾਂ ਜਾਣਕਾਰੀ ਹਾਸਿਲ ਕੀਤੇ ਉੱਥੇ ਇਸ ਤਰ੍ਹਾਂ ਦੀਆਂ ਸਟੇਟਮੈਂਟਾਂ ਵੀਰ ਜਾਰੀ ਕਰ ਰਹੇ, ਉਹਨਾਂ ਨੂੰ ਦੇਖਣਾ ਚਾਹੀਦਾ ਕਿ ਇਸ ਕੰਧ ਨੂੰ ਢਹਿਣ ਤੋਂ ਰੋਕਣ ਵਾਸਤੇ ਡੇਰਾ ਘੱਟ ਤੇ ਆਸੇ ਪਾਸੇ ਦੇ ਲੋਕ ਵੱਧ ਜ਼ੋਰ ਲਾ ਰਹੇ ਆ ਕਿ ਕੰਧ ਨਹੀਂ ਢਹਿਣੀ ਚਾਹੀਦੀ, ਕਿਉਂਕਿ ਜੇਕਰ ਇਹ ਕੰਧ ਢਾਈ ਜਾਂਦੀ ਹੈ ਤਾਂ ਇਹਦੇ ਨਾਲ ਬਾਅਦ ਵਿੱਚ ਲੋਕਾਂ ਦਾ ਉਜਾੜਾ ਸ਼ੁਰੂ ਹੋ ਜਾਏਗਾ ਕਿ 6-7 ਪਿੰਡ ਜਿਹੜੇ ਨੇ ਉਹ ਠਾਉਣੇ ਪੈਣਗੇ ਜੀ, ਤੇ 6-7 ਪਿੰਡਾਂ ਦੇ ਲੋਕ ਜਿਹੜੇ ਇਹਦੀ ਵੱਧ ਲੜਾਈ ਲੜ ਰਹੇ ਆ ਕਿ ਜਿਹੜੀ ਕੰਧ ਆ ਇਹ ਢਹਿਣੀ ਨਹੀਂ ਚਾਹੀਦੀ। ਔਰ ਮੈਂ ਇੱਕ ਗੱਲ ਹੋਰ ਅਗਲੀ ਗਾਇਤ ਕਹਿ ਦਿਆਂ ਕਿ ਜਦੋਂ 6-7 ਪਿੰਡਾਂ ਦਾ ਉਜਾੜਾ ਹੋਏਗਾ ਢਾਏ ਜਾਣਗੇ ਉਹ ਪਿੰਡ 1000 ਗਜ ਜਾਂ 1000 ਯਾਰਡ ਦੇ ਵਿੱਚ ਫੌਜ ਦੇ ਆਸੇ ਪਾਸੇ ਕੁਝ ਉਸਾਰੀ ਨਹੀਂ ਹੋ ਸਕਦੀ ਤਾਂ ਫਿਰ ਇਹਦੇ ਵਿੱਚ ਇਹ ਹੈ ਬੱਲੀ ਜੀ ਕਿ ਉੱਥੋਂ 6 ਪਿੰਡਾਂ 7 ਚੋਂ ਗੁਰਦੁਆਰੇ ਵੀ ਢਾਏ ਜਾਣਗੇ, ਜੇ ਉੱਥੇ ਮੰਦਰ ਵੀ ਢਾਏ ਜਾਣਗੇ, ਜੇ ਉੱਥੇ ਮਸਜਿਦ ਵੀ ਢਾਏ ਜਾਣਗੇ, ਜੇ ਉੱਥੇ ਈਸਾਈ ਭਾਈਚਾਰਾ ਰਹਿੰਦਾ ਚਰਚ ਹੈ ਤੇ ਚਰਚ ਵੀ ਢਾਏ ਜਾਣਗੇ। ਹਾਂਜੀ ਹਾਂਜੀ, ਇਕੱਲੀ ਗੱਲ ਕੰਧ ਦੀ ਨਹੀਂ ਹੈ, ਅਗਾਂਹ ਵਾਲੀ ਸੋਚਣ ਵਾਲੀ ਗੱਲ ਹੈ ਕਿ ਇਹਦੇ ਨਾਲ ਪਿੰਡ ਵੀ ਢਹਿਣਗੇ, ਗੁਰਦੁਆਰੇ ਮੰਦਰ ਮਸਜਿਦ ਤੇ ਚਰਚ ਵੀ ਢਹਿਣਗੇ, ਸਾਰਿਆਂ ਦਾ ਸਾਂਝਾ ਮਸਲਾ, ਸਾਰਿਆਂ ਦੀ ਆਸਥਾ ਦਾ ਕੇਂਦਰ ਬਣ ਗਿਆ। ਔਰ ਦੂਸਰੀ ਗੱਲ ਇਹ ਜਿਹੜੀ ਤਕਨੀਕੀ ਗੱਲ ਦੇਖਣ ਵਾਲੀ ਹੈ ਬੱਲੀ ਜੀ ਉਹ ਇਹ ਹੈ ਇਹਦੇ ਵਿੱਚ ਕਿ ਮੈਂ ਤੁਹਾਡੇ ਤੋਂ ਜ਼ਮੀਨ ਖਰੀਦਦਾ, ਹਾਂਜੀ ਤੁਹਾਡੇ ਕੋਲ 20 ਏਕੜ ਜ਼ਮੀਨ ਹੈ, 10 ਮੈਂ ਖਰੀਦ ਲੈਣਾ ਤੇ ਤੁਹਾਨੂੰ ਬਾਅਦ ਵਿੱਚ ਕਹਿੰਦਾ ਕਿ ਮੈਂ ਇੱਥੇ 10 ਕਿੱਲਿਆਂ ਦੇ ਵਿੱਚ ਆ ਗਿਆ ਬੱਲੀ ਜੀ, ਹੁਣ ਤੁਸੀਂ ਆਪਣੇ 10 ਕਿੱਲਿਆਂ ਦੀ ਕੋਈ ਉਸਾਰੀ ਨਹੀਂ ਕਰ ਸਕਦੇ, ਤੁਸੀਂ ਆਪਣੇ 10 ਕਿੱਲਿਆਂ ਦੇ ਵਿੱਚ ਇਸ ਤਰ੍ਹਾਂ ਦਾ ਜਿਹੜਾ ਨਹੀਂ ਕਰ ਸਕਦੇ, ਮਤਲਬ ਮੈਂ ਬਾਅਦ ਚ ਆ ਕੇ ਤੁਹਾਡੇ ਤੋਂ ਖਰੀਦ ਕੇ ਤੁਹਾਡੇ ਤੇ ਹੁਕਮ ਜਾਰੀ ਕਰਦਾ। ਇੱਥੇ ਜਾ ਕੇ ਕੁਝ ਫੌਜ ਦਾ ਜਿਹੜਾ ਮਸਲਾ ਨੂੰ ਸਮਝ ਨਹੀਂ, ਵੈਸੇ ਮੈਂ ਬਹੁਤ ਰਿਸਪੈਕਟ ਕਰਦਾ ਪਰ ਉਹਨਾਂ ਦਾ ਜਿਹੜਾ ਉਹਨਾਂ ਦੇ ਪਲੀ ਉਹਨਾਂ ਦੇ ਜਿਹੜੀ ਪਲੀ ਲਈ ਆ ਉਹ ਸਿਕਿਉਰਿਟੀ ਦੀ ਲਈ ਹੈ ਵੀ ਲੋਕਾਂ ਦੀ ਸੁਰੱਖਿਆ ਕਰਕੇ ਵੀ ਲੋਕਾਂ ਦੀ ਪਲੀ ਲਈ ਹੈ। ਬੱਲੀ ਜੀ ਜਿਹੜੀ ਸਾਡੇ ਦੇਸ਼ ਦੀ ਫੌਜ ਹੈ ਉਹਦੀ ਸੁਰੱਖਿਆ ਮਤਲਬ ਉਹਨੂੰ ਸਮਰਥਨ ਦੇਣਾ ਸਹਿਯੋਗ ਦੇਣਾ ਸਾਡਾ ਪਹਿਲਾ ਫਰਜ਼ ਹੈ। ਠੀਕ ਹੈ, ਉਹਨਾਂ ਨੇ ਦੇਸ਼ ਦੀ ਸੁਰੱਖਿਆ ਕਰਨੀ ਹੈ, ਸਾਡੀ ਸੁਰੱਖਿਆ ਕਰਨੀ ਹੈ। ਔਰ ਮੈਂ ਇਸ ਕਰਕੇ ਵੀ ਵੱਧ ਰਿਸਪੈਕਟ ਕਰਦਾ ਫੌਜ ਦੀ ਕਿ ਮੇਰੇ ਫਾਦਰ ਸਾਹਿਬ ਖੁਦ 18 ਸਿੱਖ ਰੈਜੀਮੈਂਟ ਵਿੱਚ ਸੀਗੇ। ਅੱਛਾ ਵਾਹ, ਕੀ ਨਾਂ ਸੀ ਉਹਨਾਂ ਦਾ? ਮੇਰੇ ਫਾਦਰ ਕੀ ਨਾਂ ਉਹਨਾਂ ਦਾ? ਸਰ ਪ੍ਰੀਤਮ ਸਿੰਘ, ਅੱਜ ਵੀ ਜਿਉਂਦੇ ਨੇ, 75 ਸਾਲ ਦੀ ਉਮਰ ਹੈ ਉਹਨਾਂ ਦੀ, ਕਲਾਸ ਨੇ। ਉਹਨਾਂ ਨੇ ਦੇਸ਼ ਦੀਆਂ ਸਰਹੱਦਾਂ ਦੇ ਉੱਤੇ ਉਹਨਾਂ ਨੇ ਜੰਗ ਲੜ ਕੇ 65-71 ਵੇਲੇ ਉਹਨਾਂ ਨੇ ਆਪਣਾ ਯੋਗਦਾਨ ਪਾਇਆ। ਖੇਤੀਬਾੜੀ ਕਰਦੇ ਸੀ, ਮੇਰੇ ਫਾਦਰ ਸਾਹਿਬ ਫੌਜ ਚ ਸੀ ਤੇ ਉਹਨਾਂ ਨੇ ਸਾਨੂੰ ਮੇਰੇ ਵੱਡੇ ਭੈਣ ਨੂੰ ਪੜ੍ਹਾਇਆ, ਵੱਡੇ ਬ੍ਰਦਰ ਨੂੰ ਪੜ੍ਹਾਇਆ, ਮੈਨੂੰ ਪੜ੍ਹਾਇਆ ਤੇ ਅੱਜ ਅਸੀਂ ਤੁਹਾਡੇ ਜਿੱਥੇ ਧਰਮ ਦੀ ਸੇਵਾ ਉੱਥੇ ਦੇਸ਼ ਦੀ ਸੇਵਾ ਕੌਮ ਦੀ ਸੇਵਾ ਸਮਾਜ ਦੀ ਸੇਵਾ ਚ ਲੱਗੇ ਹੋਏ ਆ। ਫੌਜ ਦੇ ਨਾਲ ਪੂਰੇ ਡਿਜੀਟਲ ਹੋਏ ਡਿਜੀਟਲ ਮੀਡੀਆ ਵਰਤ ਰਹੇ ਵੀ ਬੱਲੀ ਜੀ ਇਹ ਆ ਕਿ ਮੈਂ ਫੌਜ ਦੀ ਬਹੁਤ ਰਿਸਪੈਕਟ ਕਰਦਾ
और उन्हां दा समर्थन जिहड़ा हैगा फौज दा उह साडी पहली जिम्मेवारी। देश दा जवान सरहद ते सारी रात हथियार लैके जागदा है ते सारा देश आराम दी नींदर सौंदा है जी। मेरे जदों भी कितें समागम सरहदां दे नेड़े होण ना तां मैं स्पैशल चैक पोस्टां ते पहुंच जांदा फौजियां नूं मिलण वास्ते, उन्हां नाल बैठ के गल्लां बातां करदा। मैं सरहदां दे उत्ते जाके कंडियाली तार ते चैक पोस्टां ते उन्हां नाल गल्लां बातां करदा क्योंकि मेरी फादर साहब फौज च होण करके। तो मैं कहना चाहुंदा कि इत्थे जिथे फौज दा मसला है हर गल बड़ी सोच समझ के करन दी लोड़ है। फौज नूं असीं पूरा समर्थन दिंदे हां। मैं उस सरहदां दीआं चैक पोस्टां ते लिखिया होया पढ़िया है, तुसीं भी सहमत होवोगे, उत्थे लिखिया हुंदा है कि देश दा जवान सारी रात सरहद ते जागदा है ते सारा देश आराम दी नींदर सौंदा सौंदा। बिल्कुल ठीक है तुहाडी गल, जो जागदा सरहद ते तां असीं आराम दी नींदर सौंदे आ। तो उन्हां दा जिहड़ा मसला है बल्ली जी, उत्थे सानूं बड़ी लोड़ है समझण दी। पर मैं जिहड़ी इक गल अगली, तुसीं हाई कोर्ट दा जिक्र कीता है, हांजी हांजी, मैनूं श्री गुरु ग्रंथ साहिब सब तों पहला सिखी पहला जी। मैं अपने धर्म च परिपक्त होना, दूजे धर्मां दा धर्म स्थानां दा किसी दी भी आस्था उहदा सत्कार करना मेरा फर्ज है। ठीक है, हैरान होंगे मैं डेरा सिरसा के खिलाफ 20 साल संघर्ष लड़िया। हाँ बिल्कुल, मैं जेलां कटियां, मुकदमे कटे, पर मेरी डेरा सिरसा मुखी नाल लड़ाई सी, उन्हां दे पैरोकारां नाल नहीं सी। नहीं, ठीक है। मेरे पिंड दे विच परिवार रहिंदे सी। मैं इक छोटी जी गल सांझी करदा कि मेरे पिंड दा इक परिवार जदों 1907 दे विच पूरा रौला पिया सवांग चंदा, तो मेरे पिंड दे विचों अपना घर बार अपनी जमीन चक्की सी, उसकी आटा चक्की, उह वेच के राजस्थान जाण लगा। क्योंकि हालात ऐसे बन गए, मैं उन्होंने कोल बुला के गया बल्ली जी, मैं गुरुद्वारा साहब बुलाया और मैं बुला के कहा कि देख हालात जिदा दे मर्जी है, पर तेरे हवा वाल कोई नहीं देखेगा, मेरी जिम्मेवारी है, तू पिंड छड़ के ना जा। तू ठीक है, डेरे का पैरोकार है, पर साडी डेरे का कोई लड़ाई नहीं है, साडी लड़ाई डेरा मुखी नाल है। विचारधारा नहीं रलदी ते इहदा मतलब नहीं कि उह उहदे ते कोई गल आ रही ते असीं स्टेट अपना मसला तां इह हैगा वी इहदा हुण हल वी सोचणा आपां। देखो उह उत्थे जिहड़ा हाई कोर्ट दे विच गवर्नमेंट ऑफ भारत सरकार दे वकील पेश होया। हांजी, ते मैं कदों मिंटा जी गल जिहड़ी आ पूरी कर देंगा जिहड़ी तुसीं कहना चाहते हो। मैं ये कहना चाहना बल्ली जी, इहदे विच पहली गल तां इह आ कि इक पासे फौज, दूजे पासे डेरा, विचाले कंध, पर पिंड नहीं। जे असल लोक लड़ाई लड़ रहे आ कि कंध नहीं ढहणी चाहीदी, इस कंध दी ओट सानूं। जे 1.5 किलोमीटर तों ज्यादा की ओ लंबी, हाँ, जे कंध ढह गई तो साडे जिहड़े घर बार ने उह भी ढहणगे, गुरुद्वारे भी ढहणगे। दूसरी गल है कि जिहड़ी कंध बनाई, क्यों डेरे ने अपनी जमीन च बनाई है लोकां दे भले लई। लोग चले जाते उधर जिथे बरूद जिहड़ा सी डिस्ट्रॉय करते, उधर लोगों दी मौतां भी हुई ने, क्योंकि कई गरीब लोग उतो जिहड़ा सी अपना तांबा वगैरा जां मेटल वगैरा जां जो लोहा वगैरा चुक के ते लिया के ते उह ਕਬਾੜੀਏ ਕੋ ਵੇਚ ਕੇ ਗੁਜ਼ਾਰਾ ਕਰਦੇ ਤੇ ਕਈ ਵਾਰ ਦੁਰਘਟਨਾ ਦਾ ਸ਼ਿਕਾਰ ਹੋਏ ਉੱਥੇ। ਉਹ ਐਫ ਆਈ ਆਰ ਵੀ ਆ, 229 ਨੰਬਰ ਐਫ ਆਈ ਆਰ ਤਾਂ ਮੇਰੇ ਕੋਲ ਪਈ ਹੈ ਕਿ ਜਿਹੜੇ ਉੱਥੇ ਦੋ ਬੰਦੇ ਮਾਰੇ ਗਏ ਇਸ ਕਾਰਨ। ਸੋ ਡੇਰੇ ਨੇ ਲੋਕਾਂ, ਕਿਉਂਕਿ ਡੇਰੇ ਲੱਖਾਂ ਲੋਕ ਆਉਂਦੇ ਸੀ, ਕਰੋੜਾਂ ਲੋਕ ਆਉਂਦੇ ਸੀ ਲੋਕਾਂ ਦੀ ਸੇਫਟੀ ਲਈ ਕਿ ਲੋਕ ਉੱਧਰ ਨਾ ਜਾਣ। ਦੂਸਰਾ ਜਿਹੜਾ ਇਹ ਡੇਰੇ ਦੇ ਲੋਕ ਆਉਣ ਆਪਣੀ ਚਾਰ ਦੀਵਾਰੀ ਚ ਰਹਿਣ ਤੇ ਆਪਣੀ ਆਸਥਾ ਦਾ ਪ੍ਰਗਟਾਵਾ ਕਰਕੇ ਵਾਪਸ ਚਲੇ ਜਾਣ। ਠੀਕ ਹੈ। ਤੀਸਰੀ ਗੱਲ ਜਿਹੜੀ ਇਹਦੇ ਵਿੱਚ, ਤੀਸਰੀ ਗੱਲ ਇਹਦੇ ਵਿੱਚ ਇਹ ਸੀਗੀ ਕਿ ਦੇਖੋ ਜਦੋਂ ਇਹ ਮਸਲਾ ਹਾਈ ਕੋਰਟ 'ਚ ਗਿਆ ਤਾਂ ਹਾਈ ਕੋਰਟ ਜਿਹੜੀ ਆ ਉਹਦੇ ਵਿੱਚ ਡੇਰਾ ਦਾ ਵਕੀਲ ਸੀ ਸ੍ਰੀ ਅਮਿਤ ਝਾਂਜੀ, ਉਹਨਾਂ ਨੂੰ ਪੱਖ ਬੋਲਣ ਦਾ ਟਾਈਮ ਨਹੀਂ ਦਿੱਤਾ ਗਿਆ, ਉਹਨਾਂ ਦਾ ਪੱਖ ਨਹੀਂ ਸੁਣਿਆ ਗਿਆ, ਜੋ ਮੈਂ ਜਾਣਕਾਰੀ ਹਾਸਲ ਕੀਤੀ। ਜਿਹੜਾ ਸਾਡੇ ਪੰਜਾਬ ਸਰਕਾਰ ਦਾ ਐਡਵੋਕੇਟ ਜਨਰਲ ਸੀ ਅਨਮੋਲ ਰਤਨ ਸਿੱਧੂ, ਉਹਨਾਂ ਨੂੰ ਵੀ ਸਮਾਂ ਨਹੀਂ ਦਿੱਤਾ, ਉਹਨਾਂ ਦਾ ਪੱਖ ਨਹੀਂ ਸੁਣਿਆ ਗਿਆ। ਠੀਕ ਹੈ। ਜਿਹੜੇ ਜਿਹੜੇ ਅਡੀਸ਼ਨਲ ਸੋਲਿਸਟਰ ਜਨਰਲ ਆਏ ਸੀਗੇ ਸ੍ਰੀ ਸਤਿਆਪਾਲ ਜੈਨ ਆਪਣਾ ਭਾਰਤ ਸਰਕਾਰ ਦੇ ਵੱਲੋਂ, ਭਾਰਤ ਸਰਕਾਰ ਦੇ, ਉਹਨਾਂ ਨੇ ਜਿਹੜਾ ਗੂਗਲ ਮੈਪ ਦਿੱਤਾ ਉਹਦੇ ਤੇ ਮਾਣਯੋਗ ਹਾਈ ਕੋਰਟ ਨੇ ਫੈਸਲਾ ਦੇ ਦਿੱਤਾ। ਅੱਛਾ,
ਹੁਣ ਇੱਥੇ ਆ ਕੇ ਜਿਹੜਾ ਅਸਲ ਜਿਹੜਾ ਕਾਨੂੰਨੀ ਪੱਖ ਹੈ, ਹੁਣ ਇਹ ਤਾਂ ਡੇਰਾ ਹੀ ਆਪਣਾ ਪੱਖ ਰੱਖ ਸਕਦਾ ਜਾਂ ਲੋਕ ਰੱਖ ਸਕਦੇ ਆ ਜਾਂ ਉਧਰੋਂ ਫੌਜ ਵੱਲੋਂ ਰੱਖਿਆ ਜਾ ਸਕਦਾ ਹੈ। ਵੀ ਇੱਥੇ ਆ ਕੇ ਜਿਹੜੀ ਗੱਲਬਾਤ ਆ ਰੌਲਾ ਇੱਥੋਂ ਸ਼ੁਰੂ ਹੋਇਆ, ਹਾਈਲਾਈਟ ਤਾਂ ਮਸਲਾ ਹੋਇਆ ਕਿ ਮਾਨਯੋਗ ਹਾਈ ਕੋਰਟ ਨੇ ਜਿਹੜਾ ਫੈਸਲਾ ਦੇ ਦਿੱਤਾ ਉਹ ਅਡੀਸ਼ਨਲ ਸੋਲਿਸਟਰ ਜਨਰਲ ਦੇ ਗੂਗਲ ਮੈਪ ਦੇ ਉੱਤੇ ਦੇ ਦਿੱਤਾ, ਨਾ ਤਾਂ ਪੰਜਾਬ ਸਰਕਾਰ ਦਾ ਐਡਵੋਕੇਟ ਜਨਰਲ ਸੁਣਿਆ ਤੇ ਨਾ ਹੀ ਡੇਰੇ ਦਾ ਵਕੀਲ ਸੁਣਿਆ। ਸ਼ਾਇਦ ਇਸੇ ਕਰਕੇ ਜਿਹੜੇ ਡੀਸੀ ਨੇ ਜਦੋਂ ਰਿਕਾਰਡ ਫਰੋਲਿਆ ਉਹਦੇ ਚ ਕੁਛ ਇਹੋ ਜਿਹਾ ਮਤਲਬ ਮੈਂ ਕਿਹਾ ਸਪਸ਼ਟ ਨਹੀਂ ਨਿਕਲਿਆ, ਸ਼ਾਇਦ ਇਹ ਵੀ ਲੱਗਦਾ ਕਿ ਉਹ ਉਹਨਾਂ ਦੀ ਮੈਂ ਇੱਕ ਸਟੇਟਮੈਂਟ ਪੜ੍ਹੀ ਉਹ ਕਹਿੰਦੇ ਵੀ ਅਸੀਂ ਕੁਛ ਰਿਕਾਰਡ ਫਰੋਲਿਆ ਉਹਦੇ ਚ ਕੁਛ ਹੈਗੀਆਂ ਨੇ ਕੁਛ ਇਸ਼ੂਜ ਹੈਗੇ ਨੇ। ਜਿਹੜੀ ਕਹਾਣੀ ਹੈ ਨਾ ਬੱਲੀ ਜੀ ਬੱਲੀ ਜੀ ਇਹੀ ਆ, ਮੈਂ ਸਿਰਫ ਇਹਦੇ ਵਿੱਚ ਇਹੀ ਕਹਿਣਾ ਚਾਹੁੰਦਾ ਕਿ ਮਸਲਾ ਦੇਸ਼ ਦੀ ਸੁਰੱਖਿਆ ਫੌਜ ਨਾਲ ਜੁੜਿਆ ਹੋਇਆ, ਇਹ ਲੋਕਾਂ ਨਾਲ ਜੁੜਿਆ ਹੋਇਆ, ਇਹ ਕਰੋੜਾਂ ਲੋਕਾਂ ਦੀ ਭਾਵਨਾ ਨਾਲ ਜੁੜਿਆ ਹੋਇਆ, ਜਿਹੜੇ ਆਸੇ ਪਾਸੇ 6-7 ਪਿੰਡ ਵੱਸਦੇ ਉਹਨਾਂ ਨਾਲ। ਕੱਲਾ ਇੱਕ ਹੋਰ ਹੈ ਬੱਲੀ ਜੀ, ਜੇ ਫੌਜ ਅੱਜ ਇੱਥੋਂ ਉਠਾਉਂਦੀ ਹੈ ਮੰਨ ਲਓ ਮੁਆਵਜ਼ਾ ਦੇ ਕੇ, ਲੋਕਾਂ ਨੂੰ ਮੁਆਵਜ਼ਾ ਦੇ ਕੇ ਇੱਥੋਂ ਉਠਾਉਂਦੀ ਹੈ ਤੇ ਅਰਬਾਂ ਖਰਬਾਂ ਦਾ ਮੁਆਵਜ਼ਾ ਚਾਹੀਦਾ ਇੱਥੋਂ ਸ਼ੁਰੂਆਤ ਹੋਣੀ ਹੈ, ਜਿੰਨੇ ਭਾਰਤ ਦੇ ਵਿੱਚ ਅਸਲਾ ਡੰਪ ਬਣੇ ਆ ਜਾਂ ਅਸਲਾ ਡਿਫਿਊਜ ਕੇਂਦਰ ਬਣੇ ਆ ਉਹਨਾਂ ਦੇ ਆਲੇ ਦੁਆਲੇ ਜਿੰਨੀਆਂ ਉਹ ਸਾਰੀਆਂ ਨੇ। ਹੁਣ ਤੁਸੀਂ ਇੱਕ ਗੱਲ ਹੋਰ ਦੇਖੋ, ਜਿੱਥੇ ਡਿਫਿਊਜ ਕੇਂਦਰ ਹੈ ਇੱਥੇ ਡੇਰਾ ਬਿਆਸ ਦੇ ਨੇੜੇ ਉੱਥੇ ਇੱਕ ਗੁਰਦੁਆਰਾ ਚਿੱਟਾ ਸ਼ੇਰ ਹੈ ਜਿਹਦਾ ਨਾਂ ਗੁਰਦੁਆਰਾ ਚਿੱਟਾ ਸ਼ੇਰ, ਅੱਛਾ ਉਹ ਬਿਲਕੁਲ ਨਾਲ ਹੈ, ਅੱਛਾ 20-20 ਗਜ ਦੇ ਉੱਤੇ ਜਿਹੜਾ ਇਹ ਜਿਹੜੇ ਫੌਜ ਦੇ ਕੇਂਦਰ ਇਹਦੇ ਨਾਲ 20-20 ਗਜ ਦੇ ਉੱਤੇ ਲੋਕਾਂ ਦੀਆਂ ਉਸਾਰੀਆਂ ਲੋਕਾਂ ਦੇ ਘਰ ਹੈ ਤੇ ਜਿਹੜਾ ਆਪਣਾ ਕਾਨੂੰਨ ਉਹ ਕਹਿ ਰਿਹਾ ਕਿ 1,000 ਗਜ 1,000 ਯਾਰਡ ਤੱਕ ਕੁਛ ਨੀ ਬਣਾਇਆ ਜਾ ਸਕਦਾ। ਬਾਕੀ ਲੋਕਾਂ ਦਾ ਇਹ ਹੈ ਕਿ ਲੋਕ ਕਹਿੰਦੇ ਕਿ ਅਸੀਂ ਤਾਂ ਫੌਜ ਨੂੰ ਇਹ ਜਗ੍ਹਾ ਦਿੱਤੀ ਆ ਤੇ ਫੌਜ ਹੁਣ ਸਾਡਾ ਉਜਾੜਾ ਨਾ ਕਰੇ, ਅਸੀਂ ਜਗ੍ਹਾ ਆਪਣੀ ਦਿੱਤੀ ਆ, ਬਾਕੀ ਅਸੀਂ ਤਾਂ ਕਹਿੰਦੇ ਨਿਹੱਥੇ ਆ, ਫੌਜ ਕੋਲੇ ਤੇ ਸੁਰੱਖਿਆ ਦੇ ਸਾਰੇ ਸਾਧਨ ਨੇ, ਫੌਜ ਨੂੰ ਸਾਡੇ ਤੋਂ ਡਰ ਤੋਂ ਨੀ ਹੋ ਸਕਦਾ, ਫੌਜ ਕੋਲੇ ਤਾਂ ਸਾਰੇ ਹਥਿਆਰ ਹੈ, ਫੌਜ ਕੋਲੇ ਤਾਂ ਹੈ ਹੀ ਅਸਲਾ ਭੰਡਾਰ ਹੈ ਉੱਥੇ, ਇਸ ਕਾਰਨ ਕਰਕੇ ਅਸੀਂ ਤਾਂ ਨਿਹੱਥੇ ਲੋਕ ਹਾਂ, ਅਸੀਂ ਤਾਂ ਸਗੋਂ ਸਮਰਥਨ ਕਰਦੇ ਹਾਂ ਬੱਲੀ ਜੀ। ਉਹ ਤਾਂ ਕਹਿੰਦੇ ਹਮੇਸ਼ਾ ਅਸੀਂ ਸਗੋਂ ਡੇਰਾ ਨੇ ਵੀ ਜੋ ਮੈਂ ਜਾਣਕਾਰੀ ਹਾਸਿਲ ਕੀਤੀ ਕਿ ਡੇਰਾ ਨੇ ਜਦੋਂ ਵੀ ਲੋੜ ਪਈ ਫੌਜ ਨੂੰ ਅੱਗ ਬੁਝਾਊ ਯੰਤਰ ਦਿੱਤੇ, ਐਂਬੂਲੈਂਸਾਂ ਦਿੱਤੀਆਂ, ਜਦੋਂ ਵੀ ਲੋੜ ਪਈ ਆ ਉੱਥੇ ਨੇੜੇ ਤਾਂ ਡੇਰਾ ਦੀਆਂ ਜਿਹੜੀਆਂ ਐਂਬੂਲੈਂਸਾਂ ਸੀ ਜਾਂ ਡੇਰਾ ਦੇ ਅੱਗ ਬੁਝਾਊ ਯੰਤਰ ਸੀ ਉਹ ਉੱਥੇ ਦਿੱਤੇ ਜਾਂਦੇ ਰਹੇ ਆ, ਫੌਜ ਦਾ ਹਮੇਸ਼ਾ ਸਮਰਥਨ ਦਿੱਤਾ ਗਿਆ। ਤੁਹਾਡਾ ਤੁਹਾਡਾ ਕਹਿਣਾ ਵੀ ਇਹ ਜਿਹੜੀ ਦੀਵਾਰ ਹੈ ਸਗੋਂ ਉਹ ਤਾਂ ਸਿਕਿਉਰਿਟੀ ਕਰਦੀ ਹੈ, ਸਗੋਂ ਸਿਕਿਉਰਿਟੀ ਵਾਸਤੇ ਬਿਲਕੁਲ ਹੈ, ਤੁਹਾਡਾ ਮਤਲਬ ਇਹ ਹੈ ਬਿਲਕੁਲ ਲੋਕਾਂ ਦੀ। ਦੇਖੋ ਪਹਿਲਾਂ ਲੋਕ ਬੱਲੀ ਜੀ ਲੋਕ ਉੱਧਰ ਵੜ ਜਾਂਦੇ ਸੀਗੇ ਜਾਣੇ ਚ, ਹੁਣ ਦੇਖੋ ਸਾਊਥ ਦੇ ਲੋਕ ਆਉਂਦੇ ਆ, ਕੋਈ ਕੇਰਲਾ ਤੋਂ ਆ ਰਿਹਾ, ਕੋਈ ਗੁਜਰਾਤ ਤੋਂ ਆ ਰਿਹਾ, ਕੋਈ ਮਹਾਰਾਸ਼ਟਰ ਕੋਈ ਤਾਮਿਲਨਾਡੂ ਤੋਂ ਆ ਰਿਹਾ ਡੇਰਾ ਪਿਆ, ਹਨਾ ਜਦੋਂ ਉਹ ਉੱਥੇ ਜਾਂਦੇ ਆ ਉਹਨਾਂ ਨੂੰ ਤਾਂ ਪਤਾ ਨੀ ਹੈ ਕਿ ਇੱਧਰ ਕੀ ਹੈ, ਜੇ ਕੰਧ ਹੋਏਗੀ ਚਾਰਦੁਆਰੀ ਹੋਏਗੀ ਲੋਕ ਬਾਹਰ ਨਹੀਂ ਜਾਣਗੇ ਚਾਰਦੁਆਰੀ ਤੋਂ ਅੱਗੇ ਆ ਜਾਣਗੇ, ਜੇਕਰ ਉਹ ਕੰਧ ਢਾਹ ਦਿੱਤੀ ਗਈ ਤਾਂ ਲੋਕਾਂ ਦਾ ਰਾਹ ਖੁੱਲਾ ਹੋ ਗਿਆ ਤੇ ਕਿੰਨੀਆਂ ਦੁਰਘਟਨਾਵਾਂ ਪਹਿਲਾਂ ਹੋ ਗਈਆਂ ਨੇ ਹੋਰ ਦੁਰਘਟਨਾਵਾਂ ਹੋਣ। ਅੱਛਾ ਹੁਣ ਇਹ ਦੱਸੋ ਡੇਰਾ ਦੀ ਲੜਾਈ ਨਹੀਂ ਇਹ ਤਾਂ ਲੋਕਾਂ ਦੀ ਲੜਾਈ, ਇਹ ਹੁਣ ਦੋ ਪੱਖ ਨੇ, ਇੱਕ ਤਾਂ ਹੈਗਾ ਕਾਨੂੰਨੀ ਪੱਖ, ਕਾਨੂੰਨੀ ਪਹਿਲੂ ਹੈਗਾ ਉਹਦੇ ਚ, ਹੁਣ ਉਹਦੇ ਸੁਪਰੀਮ ਜਿੱਦਾਂ ਹਾਈ ਕੋਰਟ ਚ ਰਿਵਿਊ ਪਟੀਸ਼ਨ ਪਾਏ ਕੋਈ ਜਾਂ ਸੁਪਰੀਮ ਕੋਰਟ ਜਾਏ ਕੋਈ, ਇੱਕ ਤਾਂ ਉਹ ਪਹਿਲੂ ਹੈਗਾ। ਦੂਜਾ ਹੈਗਾ ਸਰਕਾਰਾਂ ਦਾ, ਐਡਮਿਨਿਸਟ੍ਰੇਸ਼ਨ ਦਾ ਤੇ ਜਿਹੜੀਆਂ ਸੰਸਥਾਵਾਂ ਦਾ, ਜਿਹੜੇ ਸਿੱਖ ਸੰਸਥਾਵਾਂ ਜਾਂ ਤੁਸੀਂ ਹੋ ਜਿਵੇਂ, ਸੋ ਕਿਸ ਪੱਧਰ ਤੇ ਹੁਣ ਕੋਸ਼ਿਸ਼ ਹੋਏਗੀ ਇਹਨੂੰ ਨਿਬੇੜਨ ਦੀ, ਨਿਬੇੜਾ ਕਰਨ ਦੀ? ਤੁਸੀਂ ਕੋਈ ਪਹਿਲਕਦਮੀ ਕਰ ਰਹੇ ਹੋ ਜਾਂ ਹੋਰ ਕੋਈ ਕਰ ਰਿਹਾ ਇਸ ਨੂੰ ਕੋਈ ਮਤਲਬ ਕਿਸੇ ਤਰ੍ਹਾਂ ਦੀ ਸਾਂਝਾ ਕੋਈ ਫੈਸਲਾ ਹੋਵੇ ਕੋਈ ਇਸ ਤਰ੍ਹਾਂ ਦੀ, ਕਿਸ ਕਿਸਮ ਦੀ ਪਹਿਲਕਦਮੀ ਹੋ ਰਹੀ ਹੈ ਹੁਣ ਹਲਕੀ ਹੋਵੇ ਦਾ? ਦੇਖੋ ਦੇਖੋ ਬੱਲੀ ਜੀ ਮੈਂ ਤਾਂ ਸਿਰਫ ਇੰਨਾ ਕਹਿਣਾ ਚਾਹੁੰਦਾ ਕਿ ਜਿਹੜਾ ਉਹ ਮਸਲਾ ਹਾਈਲਾਈਟ ਹੋਇਆ ਤਾਂ ਮੇਰਾ, ਅਸੀਂ 2011 ਚ ਉੱਥੇ ਮਸਲਾ ਹੱਲ ਕੀਤਾ ਸੀ, ਉਦੋਂ ਬਾਅਦ ਚ ਕਦੇ ਡੇਰਾ ਬਿਆਸ ਮੁਖੀ ਮੇਰੇ ਕੋਲ ਆਏ, ਕਦੇ ਮੈਂ ਉਹਨਾਂ ਕੋਲ ਗਿਆ, ਇੱਕ ਮਿੱਤਰਤਾ ਕਰਕੇ ਮੈਨੂੰ ਮੀਡੀਆ ਨੇ ਸਵਾਲ ਕੀਤੇ ਤੇ ਮੈਂ ਉਹਦਾ ਜਵਾਬ ਦਿੱਤਾ ਵਾ। ਇਹਦਾ ਹੱਲ ਕੀ ਹੈ, ਸਰਕਾਰ ਨੇ ਤੇ ਡੇਰਾ ਨੇ ਕਰਨਾ, ਹਨਾ ਸਾਡੇ ਕੋਈ ਇੰਟਰਫੇਰੈਂਸ ਨਹੀਂ ਹੈ ਇਹਦੇ ਵਿੱਚ। ਇਹਦਾ ਵਧੀਆ ਪੱਖ ਜਿਹੜਾ ਹੈਗਾ ਜਾਂ ਤਾਂ ਕਾਨੂੰਨੀ ਪੱਖ ਜਿਹੜਾ ਉਹ ਐਡਮਿਨਿਸਟ੍ਰੇਸ਼ਨ ਸਰਕਾਰ ਦੱਸ ਸਕਦੀ ਹੈ ਜਾਂ ਡੇਰਾ ਦੱਸ ਸਕਦਾ, ਹਨਾ ਹੁਣ ਸਾਡਾ ਤੇ ਇਹਦੇ ਵਿੱਚ ਕੋਈ ਲੈਣਾ ਦੇਣਾ ਨਹੀਂ ਹੈ, ਇਸ ਗੱਲ ਦੇ ਵਿੱਚ ਕੋਈ ਇੰਟਰਫੇਰੈਂਸ ਹੀ ਨਹੀਂ ਸਾਡੀ। ਜੇ ਤਾਂ ਮੇਰਾ ਇੱਕ ਮਿੱਤਰਤਾ ਕਰਕੇ ਮੈਨੂੰ ਮੀਡੀਆ ਨੇ ਸਵਾਲ ਕੀਤੇ ਤੇ ਮੈਂ ਜਵਾਬ ਦੇ ਦਿੱਤੇ, ਠੀਕ ਹੈ, ਜਾਣਕਾਰੀ ਹਾਸਲ ਕਰਕੇ। ਇਹਦਾ ਹੱਲ ਕੀ ਹੈ, ਇਹ ਤਾਂ ਪੰਜਾਬ ਸਰਕਾਰ, ਕੇਂਦਰ ਸਰਕਾਰ ਤੇ ਡੇਰਾ ਤੇ ਜਿਹੜੇ ਲੋਕ ਨੇ ਆਸੇ ਪਾਸੇ ਵੱਸ ਰਹੇ, ਮੈਂ ਤਾਂ ਸਿਰਫ ਇੰਨਾ ਕਹਿਣਾ ਚਾਹੁੰਦਾ ਕਿ ਬੜਾ ਸੈਂਸਿਟਿਵ ਇਸ਼ੂ ਹੈ, ਇੱਕ ਪਾਸੇ ਕਰੋੜਾਂ ਲੋਕਾਂ ਦੀਆਂ ਭਾਵਨਾਵਾਂ ਨੇ, ਦੂਸਰੇ ਪਾਸੇ ਦੇਸ਼ ਦੀ ਫੌਜ ਆ ਜਿਹਦਾ ਹਮੇਸ਼ਾ ਅਸੀਂ ਸਮਰਥਨ ਕਰਦੇ ਹਾਂ,
जी ਤੇ ਦੂਜੇ ਪਾਸੇ ਲੋਕ ਨੇ ਵਸਦੇ ਜਿਹੜੇ ਉੱਥੇ ਗੁਰਦੁਆਰੇ ਮੰਦਿਰ ਮਸਜਿਦ ਚਰਚ ਸਾਰਿਆਂ ਦੇ ਧਰਮ ਸਥਾਨ ਆ ਉਹ ਸਾਰੇ ਸਲਾਮਤ ਰਹਿਣ ਦੇ ਵਾਸਤੇ ਕਿਹੋ ਜਿਹਾ ਫੈਸਲਾ ਉਹਨਾਂ ਨੂੰ ਕਰਨਾ ਚਾਹੀਦਾ ਸਾਰਿਆਂ ਨੂੰ ਰਲ ਮਿਲ ਕੇ ਬਹੁਤ ਮਿਹਰਬਾਨੀ ਸ਼ੁਕਰੀਆ ਜੀ ਧੰਨਵਾਦ ਜੀ ਬੱਲੀ ਜੀ ਸਤਿਕਾਰ ਸਾਹਿਬ ਤੁਹਾਨੂੰ ਤੇ ਸਾਰੇ ਸਰੋਤਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਵਾਹਿਗੁਰੂ